सत श्री अकाल दोस्तों, प्रोग्राम की हाल है मेरे शहर दा, तुहाडा बहुत बहुत स्वागत। अज 9 अप्रैल 2022 ते बठिंडे दा लेक व्यू पार्क, बहुत सोहना नज़ारा देखियो तुसीं, कमाल कमाल कमाल। गर्मियां च लोग जड़े ने वो इत्थे आउंदे ने, हैना चंगा लगदा। शहर दे विच बड़ियां अच्छियां अच्छियां जड़ियां चीज़ां ने ना वो बनियां हुई हैं, पर पता नहीं क्यों मैनू खबरां उही मिलदियां जड़ियां पब्लिक दे नुकसान कर रही हुंदियां। नुकसान दा मतलब ये भी हुण तुसीं ये देखो कि इत्थे लोग इंजॉय करन आंदे ने, हैना। मुड स्टार्ट तो ही आपां गल करदे हां पार्किंग, आपां पार्किंग च खड़े हां ते तुसीं ये देखो हुण इहनां ने मेरी एक्टिवा, ये मेरी एक्टिवा दी उन्होंने मैनूं इक पर्ची दित्ती है 3533, देख रहे हो, ये मेरी गड्डी दा नंबर पाया उन्होंने। इहदे ते ना कोई डेट नहीं मेरे वीर, कोई डेट नहीं पाई। 15 रुपए जिहड़े आ वो पार्किंग दे लै रहे आ, चलो वो तो जो रेट डिसाइड होया होएगा वो लैंदे ने, ठीक। दूजी गल ये भी हुण तुसीं जदों वापस जाना ना पर्ची नहीं लैंदे। इस तरीके नाल सुरेंद्र होनी ने मेरे नाल कैमरे ते हुंदे ने, कल इत्थे आए, पर्ची कटाई, बाइक ते घर चले गए, ठीक है। पर पर्ची अज भी इन्हां दे हत्थ दे विच है, ये मैं तुहानूं दिखा दिया, ये आहा, क्योंकि इहदे ते डेट नहीं पाई, डेट नहीं पाई। हुण तुसीं मैनूं दस्सो भी ये व्हीकल कार दा नंबर भी हो सकदा, मोटरसाइकिल दा भी हो सकदा, स्कूटर दा भी हो सकदा, इहनूं फड़ लो। हुण हुंदा की है जदों असीं पार्किंग च गड्डी खड़ी करदे हां, इहदे ते किसे स्कूटर मोटरसाइकिल ते दूसरी स्लिप लगी है, देखियो किद्दां पता लगेगा किहड़ी गड्डी किहदी है, नहीं पता लगेगा मेरे वीर, नहीं पता लगेगा भी किहड़ी गड्डी किहदी है। इस करके हुण तुसीं ये देखो भी इत्थों हुणे हुणे ना कार टप्पी है, इस ये बच्चा इत्थे बैठा ते इहदा तुसीं देखो भी इहने ये नहीं कोशिश कीती कि मैं उहनां तों पर्ची लै लवां, चैक नहीं कीता, सिर्फ तो सिर्फ पैसे जिहड़ा है ना वो लैण तक। मतलब बेटा एक मिनट मैं तुहाडी देख सकदा पर्ची, देखो हुण आ ये देख रहे हो, हुण इधरलियां जिहड़ियां ने ना सारियां ये किहड़ियां हुंदियां जिन्हां दे उत्ते ये गड्डी दे नाल लाणियां हुंदियां, ये किसे दी नहीं लगी हुई, इहदी भी दूजी ये भी कापी है, ये मोटरसाइकिल वाली है ना, कोई नहीं बेटा। आ देखो हुण तुसीं किसे पर्ची ते दूजे पासे देखिया भी आ किहड़ा नंबर है, किते पासे भी आ गड्डी जिहड़ी है मोटरसाइकिल है स्कूटर है की है, आलो आलो ये 30 रुपए जिहड़े ने ये ले जा रहे हैं। इस करके कल नूं कोई नुकसान हो जाता, मैं उन्होंने मुंडे नूं कहा, ये तो चलो छोटा बच्चा ना, इत्थे मुंडे नूं मैं कहा, मैं कहा तेरे ठेकेदार नूं बुला दे, यहाँ पे नहीं आएंगे, मैं कहा यार बोलता चज नाल लै भी यहाँ पे क्यों नहीं आएंगे, वहाँ पे जाओ, मैं कहा फिर मैं उत्थे इत्थों शुरू करदा ही जाऊँगा क्योंकि गल तो फिर उत्थे जाके ही होगी ना, तो फिर सारे के सामने हो ज़्यादा बेहतर है। इस करके असी इत्थे इंजॉय करन आने हैं, साढ़े टेंशन ये हो यार कोई बाइक ही ना चक के लै जाए यार, तो ये हाल जड़े ने ये तुसीं देख लो, ये इत्थों दे ये ने। हुण आपां पुछ लैने इन्हां नूं भी कौन इत्थों दे ठेकेदार साहब ने जिहड़ा ये पर्चियां कट रहे ने। बेटा जी आ जाओ, की नाम तुहाडा, आ जाओ बेटा, किधर चले ते एटीट्यूड देखा तुसीं, एटीट्यूड एक किस तरीके नाल लोकां नाल बिहेव करनगे। मेरे वीर तुसीं फोन ते जा रहे हो, इधर गल सुन जो, बेटा जी इत्थों दा ठेकेदार कौन है? अच्छा हांडी च है जिहड़े मैनेजर है, हांडी च मैनेजर ने जी, ते ए पर्ची वाला जिहड़ा सिस्टम है ये है इंतजाम, नो डाउट इत्थे वधिया अरेंजमेंट है। मैनूं ऐ क्यों लगदा बई जी तुसीं इत्थे रिलेटड हो इस सारे नाल? हाँ जी दसो, की नाम तुहाडा? मेरा ललित कुमार है सर। ललित जी ठीक हो? हाँ जी। की आपां इत्थे की देखदे? मैं तो तकरीबन बस आया हूं, सुपरविजन ही है मेरी जी इत्थे। सुपरविजन? हाँ जी। ये पार्किंग का ठेका किहदे कोल है? ये बाऊ जी कोल है सर। किहड़े बाऊ जी? पवन कुमार गर्ग जी। हैगे ने इत्थे? नहीं सर। ये तुहाडा स्टाफ बड़ा माड़ा बोल, कौन जी जिहड़ा हुणे मुंडा बोल के गया ओ ਕੀ ਕਹਿੰਦਾ ਜੀ? ਤੁਸੀਂ ਸੁਣਿਆ ਨਹੀਂ? ਨਹੀਂ ਮੈਂ ਨਹੀਂ। ਤੁਹਾਡੇ ਅੰਡਰ ਹੈ ਕਿ ਨਹੀਂ?
ਨਹੀਂ ਮੈਂ ਤਾਂ ਆਪ ਜੋਬ ਕਰਦਾ ਸਰ ਇੱਥੇ ਪਵਨ ਜੀ ਕੋਲ ਹੀ ਜੋਬ ਕਰਦੇ ਹਾਂਜੀ ਸਰ ਤੂੰ ਇਹ ਜਿਹੜੀ ਪਾਰਕਿੰਗ ਦਾ ਮਸਲਾ ਇੱਥੇ ਪਾਰਕਿੰਗ ਦੇ ਤੁਸੀਂ ਸਕੂਟਰ ਦੇ ਮੋਟਰਸਾਈਕਲ ਦੇ 15 ਰੁਪਏ ਲੈਂਦੇ ਹੋ ਹਨਾ ਅੱਛੀ ਗੱਲ ਹੈ ਲੈਣੇ ਵੀ ਚਾਹੀਦੇ ਇੱਕ ਮਿੰਟ ਹੋਰ ਰੱਖਿਓ ਉਹਨੂੰ ਕਹਿੰਦਾ 10 ਮਿੰਟ 'ਚ ਆ ਰਿਹਾ ਕਹਿ ਦਿਓ 10 ਮਿੰਟ 'ਚ ਆ ਰਿਹਾ ਅਤੇ ਸਰ ਹੁਣ ਤੁਸੀਂ ਦੇਖੋ ਇਹਦੇ 'ਤੇ ਐਕਟਿਵਾ ਮੇਰੀ ਹੈ ਇਹਦੇ 'ਤੇ ਡੇਟ ਨਹੀਂ ਪਾਈ ਹੈ ਨਾ ਠੀਕ ਹੈ ਜੀ ਡੇਟ ਨਹੀਂ ਪਾਈ ਉੱਥੇ ਖੜੀ ਹੈ ਅਤੇ ਤੁਸੀਂ ਉਹ ਦੇਖੋ ਵੀ ਉੱਥੇ ਦੂਸਰੀ ਸਲਿੱਪ ਵੀ ਲੱਗਣੀ ਚਾਹੀਦੀ ਹੈ ਆ ਜਾਓ ਬਾਕੀ ਗੱਲਾਂ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗਾ ਅਤੇ ਜੇ ਤੁਹਾਡੇ ਬੰਦੇ ਇਸੇ ਤਰੀਕੇ ਨਾਲ ਮਿਸਬਿਹੇਵ ਕਰਨਗੇ ਲੋਕਾਂ ਨਾਲ ਮਹਾਰਾਜ ਕੈਮਰੇ 'ਚ ਚੱਲਦਾ ਹੋਣਾ ਤੁਸੀਂ ਉਹਨੂੰ ਬੁਲਾ ਲਓ ਦੱਸ ਤਾਂ ਮੈਂ ਹੁਣੇ ਦਿੰਦਾ ਇਹ ਜੇ ਇਸ ਤਰੀਕੇ ਨਾਲ ਤੁਸੀਂ ਬਦਮਾਸ਼ ਰੱਖਣੇ ਨੇ ਮੇਰੇ ਵੀਰ ਤਾਂ ਤੁਸੀਂ ਕਿੱਦਾਂ ਕੰਮ ਚਲਾਓਗੇ ਸਹੀ ਹੈ ਜਿਵੇਂ ਤੁਹਾਡੀ ਗੱਲ ਜਮਾਂ ਸਹੀ ਹੈ ਜੀ ਸਹੀ ਫਿਰ ਤੁਹਾਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ ਮੈਂ ਤਾਂ ਮਗਰ ਸੀ ਸਾਨੂੰ ਸਾਡੇ ਸਾਹਮਣੇ ਦੇਖੋ ਕਿਸੇ ਬਾਈਕ ਦੇ ਉੱਤੇ ਦੂਜੀ ਪਰਚੀ ਲੱਗੀ ਵੀ ਜਿਵੇਂ ਆਪਣੇ ਸਰ ਜਿਵੇਂ ਐਂ ਹੁੰਦਾ ਵੀ ਜਿਵੇਂ ਜੀ ਜੀ ਇੱਕ ਸਲਿੱਪ ਤੁਹਾਨੂੰ ਦੇਤੀ ਜੀ ਵੀ ਦੂਜੀ ਸਲਿੱਪ ਤੁਸੀਂ ਐਂ ਕਰੋ ਵੀ ਦੂਜੀ ਇਹਦੇ 'ਤੇ ਲੱਗਣੀ ਚਾਹੀਦੀ ਹੈ ਜੀ ਨਹੀਂ ਹੋਣੀ ਚਾਹੀਦੀ ਕਿ ਜਿਵੇਂ ਹੁਣ ਜਿਵੇਂ ਪਰਚੀ ਹੁੰਦੀ ਸਰ ਕਾਪੀ ਜਿਵੇਂ ਉਹਦੇ ਕੱਟ ਕੇ ਦੇਤੀ ਜਿਵੇਂ ਹੁਣ ਤੁਸੀਂ ਬਾਈਕ ਲੈ ਕੇ ਤੁਸੀਂ ਚਲੇ ਗਏ ਪਰਚੀ ਪੜ੍ਹਨੀ ਹੁੰਦੀ ਹੈ ਮੰਨ ਕੇ ਚਲੋ ਸਹੀ ਚੀਜ਼ ਹੁੰਦੀ ਹਾਂਜੀ ਤੁਹਾਨੂੰ ਤੁਹਾਡਾ ਕੰਮ ਹੈ ਮਾਰੇ ਤੁਹਾਨੂੰ ਜ਼ਿਆਦਾ ਪਤਾ ਨਹੀਂ ਮੈਨੂੰ ਤਾਂ ਹਾਏ ਸਾਰਾ ਮਹੀਨੇ ਐਂ ਮਾਰ ਚਲੋ 1.5 ਮਹੀਨਾ ਹੀ ਹੋਇਆ ਇੱਥੇ ਤੁਹਾਨੂੰ ਇੰਸਟਰਕਸ਼ਨਸ ਤਾਂ ਦਿੱਤੀਆਂ ਹੋਣਗੀਆਂ ਕੁਛ ਕਿ ਨਹੀਂ ਇੰਸਟਰਕਸ਼ਨ ਤਾਂ ਸਰ ਐਂ ਹੁੰਦੀ ਵੀ ਆਪਣੇ ਹੁਣ ਜਿਵੇਂ ਤੁਹਾਡੇ ਤੋਂ ਪਰਚੀ ਆ ਤੁਹਾਨੂੰ ਕੱਟ ਕੇ ਦੇਤੀ ਸਰ ਵੀ ਦੂਜੀ ਪਰਚੀ ਹੁਣ ਸਾਡੇ ਕੋਲ ਬੁੱਕ 'ਤੇ ਹੁੰਦੀ ਹੈ ਜੀ ਉਹ ਚੀਜ਼ ਹੁੰਦੀ ਆ ਜਾਓ ਆਪਾਂ ਬੁੱਕ 'ਤੇ ਦੇਖ ਲੈਂਦੇ ਹਾਂ ਬੁਲਾਓ ਬੇਟੇ ਨੂੰ ਕਿੱਥੇ ਗਏ ਉਹ ਦੋਨੇ ਜਣੇ ਗਏ ਹੁਣ ਇੱਥੇ ਕੌਣ ਹੈ ਤੁਸੀਂ ਮੈਨੂੰ ਦੱਸੋ ਉਹ ਹੋ ਗਿਆ ਉਹਨੂੰ ਬੁਲਾਇਓ ਮਿਸਬਿਹੇਵ ਇਸ ਕੈਮਰੇ ਦੇ ਵਿੱਚ ਫੀਡ ਹੈ ਅਤੇ ਲਾਈਵ ਚੱਲਦਾ ਪਿਆ ਮੈਂ ਥੋੜ੍ਹੀ ਜਾਣਕਾਰੀ ਲਈ ਦੱਸਦਿਆਂ ਇਹ ਕੋਈ ਰਿਕਾਰਡਡ ਨਹੀਂ ਇਹਨੂੰ ਤੁਸੀਂ ਦੱਸੋ ਇਹਨੂੰ ਮੈਂ ਰੋਕਿਆ ਸੀ ਇਹ ਕਹਿੰਦਾ ਮੈਂ ਆਪਣਾ ਕੰਮ ਕਰ ਰਹਾ ਹੂੰ ਕੀ ਗੱਲ ਇਹਦਾ ਕੰਮ ਜ਼ਿਆਦਾ ਜ਼ਰੂਰੀ ਹੈ ਗੱਲ ਨਹੀਂ ਕਰ ਸਕਦਾ ਠੀਕ ਹੈ ਗਲਤ ਹੈ ਹਾਂਜੀ ਗਲਤ ਹੈ ਬ੍ਰੇਕ ਲਈ ਗਾੜੀ ਨਿਕਲ ਜਾਤੇ ਹੈ ਮੈਂ ਕਿਆ ਕਰੂੰ ਅਭੀ ਤੋ ਆਪ ਕਹਿ ਰਹੇ ਹੋ ਹੁਣ ਬੜਾ ਤੂੰ ਹੰਬਲ ਹੋ ਗਿਆ ਬੜਾ ਆਰਾਮ ਨਾਲ ਬੋਲਣ ਲੱਗ ਪਿਆ ਉਦੋਂ ਤਾਂ ਤੇਰੇ 'ਚ ਬੜੀ ਆਕੜ ਸੀ ਆਕੜ ਨਹੀਂ ਸਰ ਮੇਰੀ ਆਵਾਜ਼ ਹੀ ਐਸੀ ਹੈ ਯੂਪੀ ਕਾਉਂ ਮੈਂ ਐਸੇ ਵਜੇ ਨਹੀਂ ਆਵਾਜ਼ ਹੀ ਸਰ ਇਹਦਾ ਢੰਗ ਹੁੰਦਾ ਮੈਂ ਵੀ ਬਹੁਤ ਉੱਚਾ ਬੋਲਦਾ ਮੇਰੇ ਹਾਂ ਮੇਰਾ ਯੂਪੀ ਕੀ ਬਾਸੀ ਐਸੀ ਹੈ ਫਿਰ ਪੰਜਾਬ ਕੀ ਭਾਸ਼ਾ ਸਿੱਖੋ ਬੇਟਾ ਕਿਉਂ ਸਰ ਦੇਖ ਲੈ ਅਭੀ ਆਏ ਕਹਾਂ ਪੇ ਕਰਨਾ ਹੈ ਹਾਂਜੀ ਪੰਜਾਬ ਮੇ ਕਰਨਾ ਹੈ ਨਾ ਤੋ ਫਿਰ ਯਹਾਂ ਕੀ ਭਾਸ਼ਾ ਸਰ ਇੱਕਦਮ ਆਤੀ ਨਹੀਂ ਹੈ ਕੋਈ ਚੀਜ਼ ਤਬ ਤੱਕ ਸਿੱਖੋ ਛੋੜ ਦਿਓ ਤਬ ਤੱਕ ਕੰਮ ਬੇਟਾ ਕਿਆ ਫਾਇਦਾ ਹੁਣ ਸੁਣੋ ਛੱਡ ਦੇ ਇੱਕ ਮਿੰਟ ਹੁਣ ਇੱਧਰ ਲਿਆਓ ਹੁਣ ਜਿਹੜੀ ਆਹ ਗੱਲ ਆਪਾਂ ਉਸ 'ਤੇ ਆਉਂਦੇ ਹਾਂ ਇਹ ਫਾਲਤੂ ਦੀਆਂ ਬਹਿਸਾਂ ਨੇ ਇਹ ਸਰ ਇਹ ਕਹਿੰਦੇ ਨੇ ਵੀ ਦੂਜੀ ਪਰਚੀ ਹੁਣ ਦੂਜੀ ਪਰਚੀ 'ਤੇ ਇਹ ਮੈਨੂੰ ਦਿਖਾਓ ਆਹ ਲਓ ਹੁਣ ਇਹ ਪਰਚੀ ਕੱਟੀ ਹੈ ਕੋਈ ਵੀ ਕੱਟੀ ਹੈ ਆਹ ਕੱਟ ਉਹ ਬੇਟਾ ਛੱਡ ਦੇ ਆਹ ਹੁਣ ਜਿਹੜੀਆਂ ਪਾਈਆਂ ਨੇ ਸਾਰੀਆਂ ਆਹ ਲੈ ਇਦੋਂ ਪਹਿਲੀਆਂ ਕਿੰਨੀਆਂ ਪਿੱਛੇ ਚਲਾ ਜਾਂਗੇ ਬੇਟਾ ਇੰਨੀ ਜਲਦੀ ਨਹੀਂ ਲਿਖ ਸਕਦਾ ਤੂੰ ਉਹ ਇੱਕ ਮਿੰਟ ਮੇਰੇ ਵੀਰ ਮੈਂ ਤੁਹਾਨੂੰ ਦਿਖਾਉਂਦਾ ਆਹ ਦੇਖੋ ਇੱਦਾਂ ਦਿਖਾਓ ਜੀ ਕੈਮਰਾ ਨੇੜੇ ਕਰਕੇ ਹੁਣ ਆਹ ਉਹ ਸਲਿੱਪਸ ਨੇ ਜਿਨ੍ਹਾਂ ਦੇ ਉੱਤੇ ਗੱਡੀਆਂ ਦੇ ਨੰਬਰ ਨਹੀਂ ਲਿਖੇ ਹੋਏ ਹੁਣ ਤੁਸੀਂ ਮੈਨੂੰ ਦੱਸੋ ਤੁਹਾਨੂੰ ਕੀ ਪਤਾ ਲੱਗਣਾ ਵੀ ਕਿਹੜੀ ਗੱਡੀ ਕੀ ਹੈ ਕੱਲ੍ਹ ਨੂੰ ਕੋਈ ਚੋਰੀ ਕਰਕੇ ਲੈ ਜੇ ਹੁਣ ਆਹ ਸਲਿੱਪ ਹੈ ਕੱਲ੍ਹ ਇਹ ਮੁੰਡਾ ਇੱਥੇ ਆਇਆ ਇਹਦੀ ਐਕਟਿਵਾ ਦੀ ਗੱਡੀ ਗੱਡੀ ਦੀ ਸਾਡੇ ਕੋਲ ਪਰਚੀ ਹੈ ਦਿਓ ਗੱਡੀ ਕਿੱਥੇ ਹੈ ਤੁਹਾਡੀ ਹਾਂਜੀ ਠੀਕ ਹੈ ਉੱਥੇ ਰਜਿਸਟਰ ਹੈ ਤੁਸੀਂ ਸ਼ਾਇਦ ਕਦੋਂ ਆਏ ਸੀ ਜੀ ਕੱਲ ਸ਼ਾਮ ਨਹੀਂ ਮੇਰੇ ਨਿਗਾਹ 'ਚ ਨਹੀਂ ਤੁਸੀਂ ਆਹ 11 30 ਰੁਪਏ ਕਾਰ ਦੀ ਪਰਚੀ ਹੈ ਹਾਂ 1197 ਨੰਬਰ ਲਿਖਿਆ ਹੋਇਆ ਗੱਡੀ ਦਾ ਹਾਂ ਕਿੱਥੇ ਦੱਸੋ ਪਰਚੀ ਸਾਡੇ ਕੋਲ ਹੈ ਠੀਕ ਹੈ ਤੁਹਾਡੀ ਗੱਲ ਸਜਾਇਆ ਜਾਏ ਜਾਏ ਨਹੀਂ ਗੱਡੀ ਦਿਓ ਇਹ ਤਾਂ ਹੁਣ ਮੈਂ ਤਾਂ ਤੁਹਾਨੂੰ ਸਹੀ ਦੱਸ ਮਾਲਕ ਨੂੰ ਬੁਲਾਓ ਫਿਰ ਚਲੋ ਮੈਂ ਕਰਦਾ ਗੱਲ ਠੀਕ ਹੈ ਸਰ ਬੁਲਾਉਣਾ ਮੈਂ ਇਹ ਸਿਸਟਮ ਹੈ ਮੇਰੇ ਵੀਰ ਗੱਡੀ ਇੱਥੇ ਹੈ ਨਹੀਂ ਪਰਚੀ ਇੱਥੇ ਲਿਖੀ ਇਹਨਾਂ ਦੀਆਂ ਪਰਚੀਆਂ 'ਤੇ ਤੁਸੀਂ ਦੇਖ ਲਓ 1197 ਗੱਡੀ ਨੰਬਰ ਸਿਰਫ ਪਾਇਆ 30 ਰੁਪਏ ਲਏ ਨੇ ਸਰ ਕਿੱਥੇ ਹੈ ਉੱਤੋਂ ਮਿਸਬਿਹੇਵ ਬੁਲਾ ਲਓ ਕਿੱਥੇ ਨੇ ਉਹਨਾਂ ਨੂੰ ਉੱਤੋਂ ਮਿਸਬਿਹੇਵ ਕਿ ਮੈਂ ਆਪਣਾ ਕੰਮ ਕਰ ਰਹਾ ਹੂੰ ਮੈਂ ਤਾਂ ਯੂਪੀ ਕਾ ਹੂੰ ਮੇਰੇ ਵੀਰ ਚੰਗੀ ਗੱਲ ਹੈ ਜੇ ਤੁਸੀਂ ਯੂਪੀ ਤੋਂ ਇੱਥੇ ਆਏ ਹੋ ਥੋੜ੍ਹਾ ਪੋਲਾਈਟ ਚੱਲੀਏ ਅਸੀਂ ਇੱਦਾਂ ਨਾ ਕਰੀਏ ਕਿਸੇ ਵੀ ਚਲੋ ਤੁਸੀਂ ਕਿਸੇ ਗੱਡੀ 'ਤੇ ਮੈਨੂੰ ਦਿਖਾ ਦਿਓ ਆਹ ਛੋਟੇ ਵੀਰ ਚਾਬੀ ਤੁਹਾਡੀ ਇਹਦੇ ਵਿੱਚ ਹੀ ਲੱਗੀ ਹੋਈ ਹੈ ਕਿਤੇ ਇਹ ਨਾ ਹੋਵੇ ਚਾਬੀ ਵਿੱਚ ਹੀ ਲੱਗੀ ਹੈ ਤੁਸੀਂ ਇਹ ਦੇਖੋ ਕਿ ਇੱਥੇ ਕਿਸੇ ਕੋਈ ਸਲਿੱਪ ਜਿਹੜੀ ਕੱਟੀ ਹੈ ਕਿਸੇ 'ਤੇ ਦੂਜੇ ਪਾਸੇ ਲੱਗਿਆ ਕੁਛ ਨਹੀਂ ਫਾਲਤੂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਨਾ ਅੱਗੋਂ ਮਿਸਬਿਹੇਵ ਕਰਨਾ
ਹੁਣ ਫੈਮਲੀਆਂ ਤਾਂ ਇੱਥੇ ਇੰਜੋਏ ਕਰਨ ਆ ਰਹੀਆਂ ਯਾਰ, ਅਤੇ ਅਸੀਂ ਕੀ ਕਰਦੇ ਹਾਂ ਹੁਣ? ਮੈਨੂੰ ਦੱਸੋ ਵੀ ਇਹਨਾਂ ਕੋਲ ਗੱਡੀ ਹੈ ਨਹੀਂ ਆਹ ਵਾਲੀ, ਕੀ ਹੋਊਗਾ? ਇਸ ਕਰਕੇ ਅਸੀਂ ਇਹ ਕਹਿੰਦੇ ਵੀ ਜਿਹੜੇ ਲੋਕ ਇੰਜੋਏ ਕਰਨ ਆਉਂਦੇ ਨਾ ਫੈਮਲੀ ਦੇ ਨਾਲ ਆਉਂਦੇ ਆ, ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਉਹਨਾਂ ਦੇ ਖਲਲ ਨਾ ਪਾਈਏ, ਉਹਨਾਂ ਨੂੰ ਕੋਈ ਟੈਨਸ਼ਨ ਨਾ ਦੇਈਏ ਕਿ ਯਾਰ ਉਹ ਮੇਰੀ ਗੱਡੀ ਕਿੱਥੇ ਚਲੀ ਗਈ, ਮੇਰੀ ਕਾਰ ਕਿੱਥੇ ਹੈ, ਕੱਲ੍ਹ ਦੀ ਪਰਚੀ ਇੱਥੇ ਹੈ, ਇਹ ਕੱਲ੍ਹ ਦੀ ਕੱਟੀ ਹੋਈ ਹੈ ਅਤੇ ਗੱਡੀ ਇੱਥੇ ਹੈ ਨਹੀਂ, ਕਿਉਂਕਿ ਸਿਸਟਮ ਹੈ ਨਹੀਂ ਇੱਥੇ ਸਰ। ਆਪਣੇ ਪੈਸੇ ਲਏ, ਜੇਬ 'ਚ ਪਾਏ, ਓਕੇ ਜੀ ਜਾਓ। ਪਾਰਕਿੰਗ ਦਾ ਮਤਲਬ ਕੀ ਹੈ? ਜ਼ਿੰਮੇਵਾਰੀ, ਜ਼ਿੰਮੇਵਾਰੀ ਲੈਣੀ ਨਾ। ਜੇ ਹੁਣ ਅੱਧੇ ਘੰਟੇ ਦੇ, 15 ਮਿੰਟ ਦੇ, ਜਾਂ 20 ਮਿੰਟ ਦੇ, ਜਾਂ 2 ਘੰਟਿਆਂ ਦੇ ਪੈਸੇ ਦਿੱਤੇ ਗਏ ਮੇਰੇ ਵੀਰ, ਉਹ ਇਸੇ ਕਰਕੇ ਹੈ ਵੀ ਜੇ ਕੋਈ ਗੱਡੀ ਇਹਦੇ 'ਚੋਂ ਹੋਰ ਬੰਦਾ ਨਾ ਲੈ ਜੇ, ਉੱਦਾਂ ਪੈਸੇ ਲੈਣੇ ਤਾਂ ਫਿਰ ਛੱਡ ਦਿਓ ਵੀ ਬਾਈ ਜੀ ਆ ਜਾਓ ਜੀ। ਹੁਣ ਤੁਸੀਂ ਦੇਖੋ ਆ ਜਾ ਰਹੀ ਹੈ ਕਾਰ, ਉਹ ਗਏ, ਇਹਨਾਂ ਤੋਂ ਕਿਸੇ ਨੇ ਪਰਚੀ ਨਹੀਂ ਮੰਗੀ। ਕੋਈ ਹੈ ਗੇਟ 'ਤੇ ਇੱਥੇ ਪਰਚੀ ਫੜਨ ਵਾਲਾ? ਨਹੀਂ। ਬਸ ਆਹੀ ਗੱਲ ਆ। ਲੇਕ ਵੀ ਬਹੁਤ ਸੋਹਣਾ ਬਣਿਆ, ਇਹਦੇ ਨਜ਼ਾਰੇ ਮੈਂ ਤੁਹਾਨੂੰ ਫਿਰ ਵੀ ਦਿਖਾਊਂਗਾ, ਪਰ ਫਿਲਹਾਲ ਜਿਹੜਾ ਇਹ ਮੈਂ ਤੁਹਾਨੂੰ ਦਿਖਾਉਣਾ ਸੀ ਵੀ ਆਹ ਸਾਰਾ ਸਿਸਟਮ ਚੱਲਦਾ ਪਿਆ। ਮੈਂ ਐਕਟਿਵਾ ਦੀ ਪਰਚੀ ਕਟਾਈ ਹੈ, ਇਹਦੇ 'ਤੇ ਕੁਛ ਨਹੀਂ ਪਾਇਆ, ਕਿਸੇ ਕੋਲ ਸਲਿੱਪ ਹੈ ਨਹੀਂ। ਛੋਟੇ ਛੋਟੇ ਮਸਲੇ ਹੁੰਦੇ ਮੇਰੇ ਵੀਰ, ਇਹ ਤੁਹਾਡੇ ਲੋਕਾਂ ਵਾਸਤੇ, ਜਿਹੜੇ ਮੇਰੇ ਸ਼ਹਿਰ ਦੇ ਲੋਕ ਜਾਂ ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਵਾਸਤੇ ਮੈਂ ਆਹ ਸਾਰਾ ਕੁਛ ਕਰਦਾ ਕਿ ਯਾਰ ਤੁਹਾਨੂੰ ਆ ਕੇ ਕੋਈ ਇਹ ਪ੍ਰੋਬਲਮ ਨਾ ਹੋਵੇ, ਕੱਲ੍ਹ ਨੂੰ ਤੁਸੀਂ ਆਓ, ਪਰਚੀ ਕਟਾਓ, ਪੈਸੇ ਦਿਓ, ਅਤੇ ਬਾਅਦ 'ਚ ਅਗਲਾ ਕਹੇ ਹਮੇ ਤੋਂ ਮਾਲੂਮ ਨਹੀਂ ਜੀ। ਹਰਾਸ ਨਾ ਹੋਵੋ ਤੁਸੀਂ ਲੋਕ, ਇਸ ਕਰਕੇ ਤੁਹਾਡੇ ਸਾਰਿਆਂ ਵੱਲੋਂ ਆਪਣੀ ਇੱਕ ਡਿਊਟੀ ਆਪ ਹੀ ਲਾ ਲਈ ਵੀ ਯਾਰ ਮੇਰੇ ਵੀਰ ਚਲੋ ਕੋਈ ਬੰਦਾ ਤਾਂ ਹੋਣਾ ਚਾਹੀਦਾ, ਤੁਸੀਂ ਸਾਰੇ ਲੋਕ ਬਿਜ਼ੀ ਹੋ ਅਤੇ ਮੈਂ ਵਿਹਲਾ ਸੀ, ਇਸ ਕਰਕੇ ਮੈਂ ਯਾਰ ਮੈਂ ਆਹ ਕੰਮ ਕਰ ਲਾਂ, ਸ਼ਾਇਦ ਇਹਦੇ 'ਚ ਕਿਸੇ ਦਾ ਕੋਈ ਭਲਾ ਹੋ ਜਾਵੇ। ਸਾਥ ਦਿਆ ਕਰੋ ਮੇਰੇ ਵੀਰ ਜਦੋਂ ਕੋਈ ਇੱਦਾਂ ਦੇ ਮਸਲੇ ਹੁੰਦੇ ਨੇ, ਕਿਉਂਕਿ ਇਹ ਸਾਰਿਆਂ ਦੇ ਸਾਂਝੇ ਮਸਲੇ ਹੁੰਦੇ ਨੇ। ਇਸ ਕਰਕੇ ਉਹ ਬੰਦਾ ਤੁਸੀਂ ਦੇਖ ਲਓ, ਹੁਣ ਮੈਨੂੰ ਲੱਗਦਾ ਹੋ ਸਕਦਾ ਪਰਚੀਆਂ ਵੀ ਬਦਲਤੀਆਂ ਹੋਣ ਜਾਂ ਕੁਛ ਵੀ ਹੈ, ਪਰ ਇੱਥੋਂ ਹੁਣ ਕੁਛ ਨਹੀਂ, ਉਹ ਲਿਖ ਰਿਹਾ ਆਪ ਜਾ ਕੇ, ਉਹ ਨਾ ਗੱਡੀਆਂ ਦੇ ਨੰਬਰ ਲਿਖ ਰਿਹਾ ਆਪਣੇ ਆਪ ਹੀ ਵੀ ਕਿਹੜੀ ਗੱਡੀ ਨੂੰ ਕਿਹੜਾ ਕੱਟਿਆ, ਹੈ ਨਾ। ਇਸ ਕਰਕੇ ਇੱਧਰ ਆ ਜਾ, ਕੰਨ ਉਹਨਾਂ ਨੂੰ ਹੁੰਦਾ ਥੋੜ੍ਹਾ ਜਿਹਾ, ਅਤੇ ਕੋਸ਼ਿਸ਼ ਮੇਰੇ ਵੀਰ ਅੱਜ ਦਾ ਜਿਹੜਾ ਤੁਹਾਨੂੰ ਮੈਂ ਦਿਖਾਉਣਾ ਸੀ ਇਹੀ ਦਿਖਾਉਣਾ ਸੀ ਕਿ ਇੱਥੋਂ ਦੀ ਇਹ ਫਿਲਹਾਲ ਅੱਜ ਆਪਾਂ ਪਾਰਕਿੰਗ 'ਚ ਆਏ ਹਾਂ, 2 ਪਰਚੀਆਂ ਮੇਰੇ ਹੱਥ 'ਚ ਹੈ, ਇਹਨਾਂ ਦੀ ਵੈਲਿਊ ਕੋਈ ਨਹੀਂ, ਇਸ ਗੱਲ ਦਾ ਯਾਦ ਰੱਖਿਓ। ਜਦੋਂ ਵੀ ਅੱਗੇ ਤੋਂ ਇੱਥੇ ਆਓ ਤੁਸੀਂ, ਲੇਕ ਵੀ ਅੱਛੀ ਚੀਜ਼ ਹੈ, ਪਰ ਉੱਥੇ ਇਹ ਨਾ ਹੋਵੇ ਵੀ ਅਸੀਂ ਇਸ ਤਰੀਕੇ ਦੇ ਨਾਲ ਮਿਸਬਿਹੇਵ ਵੀ ਕੀਤਾ ਜਾਵੇ ਅਤੇ ਪਰਚੀ ਦਾ ਕੋਈ ਫਾਇਦਾ ਵੀ ਨਾ ਹੋਵੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।